Hello students, we are doing the prose named Mother Teresa written by F.G. Herod. And in the previous video, we learned that Mother Teresa was born in Yugoslavia, and in the age of 18, she decided to become nun. And after getting training in Dublin, she came to India and to serve the poorest of the poor in the Calcutta. She also started her missionaries of charity, a order in which sisters have to leave everything and work for the poors as if they are serving the Jesus Christ. So let's read what Herod writes next about Mother Teresa. Mother Teresa obtained an empty building near a temple to the goddess Kali. She obtained means ਉਹਨਾਂ ਨੇ ਇੱਕ empty building ਖਰੀਦ ਲਈ goddess Kali ਦਾ temple ਸੀ ਉਹਦੇ ਕੋਲ. It had been resting place for pilgrims visiting the temple. ਉਹ ਕਿਹੜੀ ਜਗ੍ਹਾ ਸੀ? ਉੱਥੇ ਜਿਸ ਤਰ੍ਹਾਂ ਸਰਾਂ ਅਸੀਂ ਕਹਿ ਸਕਦੇ ਹਾਂ ਰੈਸਟਿੰਗ ਪਲੇਸ ਸੀ ਜਿਹੜੇ ਸ਼ਰਧਾਲੂ ਆਉਂਦੇ ਸੀ ਉਹਨਾਂ ਟੈਂਪਲ ਦੇ ਵਿੱਚ. her first efforts met with abuse and even hated. ਲੋਕਾਂ ਨੇ ਉਹਨੂੰ ਸਭ ਤੋਂ ਪਹਿਲਾਂ ਗਾਲਾਂ ਕੱਢਣੀਆਂ ਸ਼ੁਰੂ, ਅਬਿਊਜ਼ ਕਰਨਾ, ਨਫ਼ਰਤ ਉਹਨਾਂ ਨੂੰ ਸਹਿਣੀ ਪਈ ਲੋਕਾਂ ਦੀ. People around about did not like the smell of dying. Actually ਪ੍ਰੋਬਲਮ ਕੀ ਸੀ ਉੱਥੇ? ਉਹਨਾਂ ਨੇ ਹੈਲਪ ਕਰ ਰਹੇ ਸੀ ਲੋਕਾਂ ਦੀ ਜਿਹੜੇ ਕਿ ਉੱਥੇ ਉਹਨਾਂ ਨੇ ਲਿਆ ਕੇ ਉਹਨਾਂ ਲੋਕਾਂ ਨੂੰ ਰੱਖਣਾ ਸ਼ੁਰੂ ਕੀਤਾ ਜਿਹੜੇ ਕਿ ਮਰ ਰਹੇ ਸੀ, ਔਰ ਲੋਕਾਂ ਨੂੰ ਉਸ ਸਮੈਲ ਆਫ ਡਾਈਂਗ ਤੋਂ ਹੀ ਬਹੁਤ ਜ਼ਿਆਦਾ ਪ੍ਰੋਬਲਮ ਸੀ. Some young men went to the police commissioner and complained that this woman was using the building to convert Hindus into Christians. ਇੱਕ ਵਾਰ ਕੁਛ ਯੰਗ ਲੋਕਾਂ ਨੇ ਇਕੱਠੇ ਹੋ ਕੇ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਕੀਤੀ ਕਿ ਇੱਥੇ ਲੇਡੀ ਹੈ ਮਦਰ ਟੈਰੇਸਾ, ਸ਼ੀ ਇਜ਼ ਯੂਜ਼ਿੰਗ ਦਿਸ ਬਿਲਡਿੰਗ ਕਿ ਜਿਹੜੇ ਹਿੰਦੂਜ਼ ਨੂੰ ਕਨਵਰਟ ਕਰਨ ਦੇ ਲਈ ਕ੍ਰਿਸਚੈਨਿਟੀ ਦੇ ਵਿੱਚ ਉਹਨਾਂ ਦਾ ਧਰਮ ਬਦਲ ਰਹੇ ਆ. ਹੀ ਡਿਸਾਈਡਡ ਟੂ ਸੀ ਹਿਮਸੈਲਫ, ਅਤੇ ਉਸ ਕਮਿਸ਼ਨਰ ਨੇ ਡਿਸਾਈਡ ਕੀਤਾ ਕਿ ਉਹ ਇਸ ਕੇਸ ਨੂੰ ਆਪ ਆ ਕੇ ਦੇਖਣਗੇ. ਵੈਨ ਹੀ ਅਰਾਈਵਡ ਹੀ ਫਾਊਂਡ ਮਦਰ ਟੈਰੇਸਾ ਟਰੀਟਿੰਗ ਮੈਨ ਸੋਰਸ. ਅਤੇ ਉਹਨਾਂ ਨੇ ਜਦੋਂ ਆਏ ਪੁਲਿਸ ਕਮਿਸ਼ਨਰ, ਅਤੇ ਉਹਨੇ ਦੇਖਿਆ ਕਿ ਮਦਰ ਟੈਰੇਸਾ ਕਿਸੇ ਦੇ ਨਾ ਜ਼ਖਮ ਸੀਗੇ, ਸੋਰਸ ਹੋਏ ਸੀ ਬਹੁਤ ਜ਼ਿਆਦਾ, ਉਹਨੂੰ ਠੀਕ ਕਰ ਰਹੇ ਸੀ. ਦ ਸਟੈਂਚ ਵਾਜ਼ ਆਫੁਲ. ਸਟੈਂਚ ਮਤਲਬ ਉੱਥੇ ਇੰਨੀ ਕੁ ਜ਼ਿਆਦਾ ਗੰਦੀ ਸਮੈਲ ਆ ਰਹੀ ਸੀਗੀ ਨਾ, ਬਹੁਤ ਆਫੁਲ ਸਮੈਲ ਸੀ. said Mother Teresa when it was mentioned, it is nothing compared to the pain of man suffers. ਕਹਿੰਦੇ ਤੁਸੀਂ ਇਹਨੂੰ ਸਟੈਂਚ ਕਹਿ ਰਹੇ ਹੋ, ਇਹਨੂੰ ਇੱਕ ਬਦਬੂ ਕਹਿ ਰਹੇ ਹੋ, ਇਹ ਤਾਂ ਕੁਛ ਵੀ ਨਹੀਂ ਹੈ. it is nothing compared to the pain this man suffers. ਤੁਹਾਨੂੰ ਸਮੈਲ ਦੀ ਚਿੰਤਾ ਹੈ, ਜੋ ਇਸ ਪੇਨ ਜਿਹੜਾ ਉਹ ਇਨਸਾਨ ਸਫਰ ਕਰ ਰਿਹਾ ਇਸ ਟਾਈਮ, ਉਹਦੇ ਜ਼ਖਮਾਂ ਦੇ ਕਾਰਨ ਉਹਨੂੰ ਜੋ ਪੇਨ ਹੋ ਰਹੀ ਹੈ ਉਹਦੇ ਕੰਪੈਰੇਟਿਵਲੀ ਇਹ ਸਮੈਲ ਕੁਛ ਵੀ ਨਹੀਂ ਹੈ. ਦ ਕਮਿਸ਼ਨਰ ਰਿਟਰਨ ਟੂ ਦ ਯੰਗ ਮੈਨ. I will push this lady out, he said, if you persuade your mothers and sisters to do what she is doing. The commissioner ਨੇ ਆ ਕੇ ਉਹਨਾਂ ਯੰਗ ਮੈਨ ਨੂੰ ਕੀ ਜਵਾਬ ਦਿੱਤਾ ਕਿ ਇਸ ਲੇਡੀ ਨੂੰ ਇਸ ਬਿਲਡਿੰਗ ਤੋਂ ਮੈਂ ਬਾਹਰ ਕੱਢ ਦੇਵਾਂਗਾ. ਤੁਸੀਂ ਆਪਣੀ ਮਦਰ ਜਾਂ ਆਪਣੀ ਸਿਸਟਰ ਨੂੰ ਮਨਾਓ, ਪਰਸੂਏਡ ਕਰੋ, ਕਨਵਿੰਸ ਕਰੋ ਕਿ ਉਹ ਇਹ ਕੰਮ ਕਰ ਸਕਦੇ ਆ ਜੋ ਇਹ ਕੰਮ ਮਦਰ ਟੈਰੇਸਾ ਕਰ ਰਹੇ ਆ ਦੂਸਰਿਆਂ ਦੀ ਹੈਲਪ ਲਈ. But the prosecution continued. Threats, insults, broken windows. ਪ੍ਰੋਸੀਕਿਊਸ਼ਨ ਹੁੰਦਾ ਇਲ ਟਰੀਟਮੈਂਟ. ਲੋਕਾਂ ਦੇ ਵੱਲੋਂ ਉਹਨਾਂ ਦੇ ਪ੍ਰਤੀ ਇਲ ਟਰੀਟਮੈਂਟ ਕਾਫੀ ਦੇਰ ਤੱਕ ਚੱਲਦੀ ਰਹੀ. ਕਿਸੇ ਨੇ ਥ੍ਰੈਟਸ ਦੇਣਾ, ਡਰਾਉਣਾ, ਉਹਨਾਂ ਨੂੰ ਇਨਸਲਟ ਕਰਨੀ, ਵਿੰਡੋਜ਼ ਤੋੜ ਜਾਣੀਆਂ. Then one day a crowd stood around a man lying on the pavement outside this new house for dying destitutes. ਅਤੇ ਉਹਨਾਂ ਨੇ ਆਪਣੇ ਇਹ ਜਿਹੜਾ ਉਹਨਾਂ ਨੇ ਬਿਲਡਿੰਗ ਲਈ ਸੀ ਕਾਲੀ ਮੰਦਿਰ ਦੇ ਕੋਲ, ਉਹਦਾ ਨਾਮ ਕੀ ਰੱਖਿਆ ਸੀ? ਹਾਊਸ ਫॉर ਡਾਇੰਗ ਡੈਸਟੀਟਿਊਟਸ. ਕਿ ਉਹਨਾਂ ਦਾ ਘਰ ਹੈ ਜਿਹੜੇ ਹੈਲਪਲੈਸ ਲੋਕ ਜਿਹੜੇ ਮਰ ਰਹੇ ਆ, ਉਹਨਾਂ ਦਾ ਘਰ ਹੈ, ਪੂਅਰ ਹੈਲਪਲੈਸ ਲੋਕ. ਅਤੇ ਉਹਨਾਂ ਨੇ ਦੇਖਿਆ ਕਿ ਇੱਕ ਵਾਰ ਇਹ ਜਿਹੜੀ ਪੇਵਮੈਂਟ ਸੀਗੀ, ਪੇਵਮੈਂਟ ਜਿਹੜਾ ਪੈਦਲ ਚੱਲਣ ਵਾਲਾ ਰਸਤਾ ਹੁੰਦਾ, ਇਸ ਘਰ ਦੇ ਬਾਹਰ ਇੱਕ ਪੇਵਮੈਂਟ ਸੀ, ਉੱਥੇ ਆਸ-ਪਾਸ ਇੱਕ ਭੀੜ ਜਮ੍ਹਾਂ ਹੋਈ ਹੋਈ ਸੀ. ਨੋ ਵਨ ਵੁੱਡ ਗੋ ਨੀਅਰ ਹਿਮ. ਅਤੇ ਉਸ ਭੀੜ ਦੇ ਵਿੱਚ ਕੌਣ ਸੀ? ਇੱਕ ਮੈਨ ਸੀ ਜਿਹੜਾ ਉਹ ਲੇਟਿਆ ਹੋਇਆ ਸੀ ਉਸ ਪੇਵਮੈਂਟ ਦੇ ਉੱਤੇ, ਅਤੇ ਕੋਈ ਵੀ ਭੀੜ ਆਸ-ਪਾਸ ਜਮ੍ਹਾਂ ਤਾਂ ਹੋਈ ਸੀ ਪਰ ਕੋਈ ਵੀ ਉਹਦੇ ਨਜ਼ਦੀਕ ਨਹੀਂ ਸੀ ਜਾ ਰਿਹਾ. ਪ੍ਰੋਬਲਮ ਕੀ ਸੀ? ਹੀ ਵਾਜ਼ ਡਾਇੰਗ ਆਫ ਕੋਲਰਾ.
ਉਹ ਜਿਹੜਾ ਇਨਸਾਨ ਸੀ ਉਹ ਮਰ ਰਿਹਾ ਸੀ ਬਿਕੋਜ਼ ਆਫ ਕੋਲਰਾ ਡਿਜ਼ੀਜ਼। ਬਟ ਮਦਰ ਟੈਰੇਸਾ ਅਪੀਅਰਡ, ਗੈਦਰਡ ਦਾ ਮੈਨ ਅਪ ਇਨ ਹਰ ਆਰਮਸ ਐਂਡ ਟੁਕ ਹਿਮ ਇਨਟੂ ਹੋਮ। ਪਰ ਲੇਕਿਨ ਮਦਰ ਟੈਰੇਸਾ ਉੱਥੇ ਗਏ, ਉਸ ਇਨਸਾਨ ਨੂੰ ਆਪਣੀ ਬਾਹਾਂ ਦੇ ਵਿੱਚ ਲਿਆ ਉਹਨਾਂ ਨੇ ਅਤੇ ਉਹਨੂੰ ਉਸ ਘਰ ਦੇ ਅੰਦਰ ਲਿਆਏ। ਆਫਟਰ ਦੈਟ ਦੇਰ ਵਾਜ਼ ਨੋ ਟਰਬਲ, ਹੀ ਵਾਜ਼ ਪ੍ਰੀਸਡ ਫਰੋਮ ਦਾ ਕਾਲੀ ਟੈਂਪਲ। ਅਤੇ ਉਸ ਤੋਂ ਬਾਅਦ ਕਹਿੰਦੇ ਲੋਕਾਂ ਨੇ ਫਿਰ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਕੀਤੀ, ਕਿਉਂਕਿ ਇਹ ਪ੍ਰੀਸਟ ਸੀ, ਉਸ ਕਾਲੀ ਟੈਂਪਲ ਦਾ ਹੀ ਪ੍ਰੀਸਟ ਸੀ। ਜਦੋਂ ਉਹਨੂੰ ਬਿਮਾਰੀ ਹੋ ਗਈ ਅਤੇ ਲੋਕਾਂ ਨੇ ਉਹਨੂੰ ਛੱਡ ਦਿੱਤਾ, ਅਤੇ ਉਹਨਾਂ ਨੇ ਬਿਨਾਂ ਕਿਸੇ ਰਿਲੀਜਨ, ਬਿਨਾਂ ਕਾਸਟ ਨੂੰ ਦੇ ਧਿਆਨ ਦੇ ਵਿੱਚ ਰੱਖਦੇ ਹੋਏ, ਬਿਨਾਂ ਇੱਦਾਂ ਦੀ ਕਿਸੇ ਬਾਊਂਡਰੀ ਨੂੰ ਸਾਹਮਣੇ ਲਿਆਉਂਦੇ ਹੋਏ ਹਰ ਕਿਸੇ ਦੀ ਹੈਲਪ ਕੀਤੀ ਹੈ। ਦੇਰ ਆਰ ਨਾਓ 32 of these homes, and about half the inmates recover their health through expert nursing। ਕਹਿੰਦੇ ਹੁਣ ਇੱਦਾਂ ਦੇ 32 ਹਾਊਸਿਸ ਹੈ। ਕਿਹੜੇ ਹਾਊਸ ਫॉर ਡਾਈਂਗ ਡੈਸਟੀਟਿਊਟਸ, ਇੱਦਾਂ ਦੇ 32 ਹਾਊਸਿਸ ਹੈ, ਹੋਮਸ ਹੈ। ਅਤੇ ਉਹਦੇ ਵਿੱਚੋਂ ਹਾਫ ਆਫ ਦਾ ਇਨਮੇਟਸ ਜਿਹੜੇ ਉੱਥੇ ਰਹਿਣ ਵਾਲੇ ਹੁੰਦੇ ਆ, ਹਾਫ ਆਫ ਦਾ ਇਨਮੇਟਸ ਜਿਹੜੇ ਉਹ ਰਿਕਵਰ ਹੋ ਜਾਂਦੇ ਆ, ਆਪਣੀ ਹੈਲਥ ਦੇ ਵਿੱਚ ਉਹਨਾਂ ਦੀ ਸੁਧਾਰ ਆ ਜਾਂਦਾ ਆ, ਕਿਉਂਕਿ ਉਹਨਾਂ ਦੀ ਐਕਸਪਰਟ ਨਰਸਿੰਗ ਕੀਤੀ ਜਾਂਦੀ ਆ। ਦੈਨ ਦੇਅਰ ਆਰ ਦ ਹੋਮਸ ਆਫ ਦ ਅਨਵਾਂਟਡ ਚਿਲਡਰਨ ਐਂਡ ਬੇਬੀਜ਼। ਹੁਣ ਜਿਹੜੇ ਆ ਉਹਨਾਂ ਨੇ ਇੱਦਾਂ ਦੇ ਵੀ ਘਰ ਬਣਾਏ ਉਹਨਾਂ ਬੱਚਿਆਂ ਦੇ ਲਈ ਜਿਹੜੇ ਕਿ ਅਨਵਾਂਟਡ ਹੈ, ਜਿਨ੍ਹਾਂ ਨੂੰ ਸੁੱਟ ਦਿੱਤਾ ਜਾਂਦਾ ਹੈ ਜਨਮ ਹੋਣ ਦੇ ਨਾਲ ਹੀ। ਸਿਸਟਰਸ ਬ੍ਰਿੰਗ ਇਨ ਹੋਮਲੈਸ ਐਂਡ ਫਰੈਂਡਲੈਸ ਚਿਲਡਰਨ, ਔਰ ਸਿਸਟਰਸ ਜਿਹੜੇ ਸੀ ਇੱਦਾਂ ਦੇ ਹੋਮਲੈਸ ਔਰ ਫਰੈਂਡਲੈਸ ਬੱਚਿਆਂ ਨੂੰ ਇਸ ਘਰ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਸੀ। ਦੇ ਫਾਈਂਡ ਬੇਬੀਜ਼ ਇਨ ਦ ਡਸਟਬਿਨ, ਕਿੱਥੋਂ ਉਹਨਾਂ ਨੂੰ ਬੱਚੇ ਮਿਲਦੇ ਹੁੰਦੇ ਸੀ? ਡਸਟਬਿਨ ਦੇ ਵਿੱਚ ਸੁੱਟੇ ਹੋਏ ਬੱਚੇ, ਡਰੇਨਸ ਨਾਲੀਆਂ ਦੇ ਵਿੱਚ ਸੁੱਟੇ ਹੋਏ ਬੱਚੇ, ਰਬਿਸ਼ ਡੰਪਸ ਜਿੱਥੇ ਕੂੜਾ ਸਿੱਟਿਆ ਹੁੰਦਾ ਆ, ਡੰਮ ਇਕੱਠੇ ਹੋਏ ਹੁੰਦੇ ਆ ਕੂੜੇ ਦੇ, ਉੱਥੇ ਬੱਚੇ ਮਿਲਦੇ ਸੀ। ਡੋਰ ਸਟੈਪਸ 'ਤੇ ਕਈ ਵਾਰ ਬੱਚੇ ਮਿਲ ਜਾਂਦੇ ਸੀ। ਸਮ ਵੇ ਐਜ਼ ਲਿਟਲ ਐਜ਼ 2 ਪਾਊਂਡਸ, ਜਿੱਦਾਂ ਆਪਾਂ ਕਹਿ ਸਕਦੇ ਨਾ 2 ਕਿਲੋ, ਮਤਲਬ ਇੰਨੇ ਛੋਟੇ ਬੱਚੇ ਵੀ ਲੋਕਾਂ ਨੇ ਇੱਦਾਂ ਸੁੱਟੇ ਹੋਏ ਉਹਨਾਂ ਨੂੰ ਮਿਲਦੇ ਸੀ। ਦੇਅਰ ਆਰ ਮੋਰ ਟੂਡੇ ਦੈਨ ਐਵਰ there were the result of new sex freedom without contraceptives। ਕਿ ਜਿਹੜੀ ਹੁਣ ਕੰਟਰੀਜ਼ ਦੇ ਵਿੱਚ ਸੈਕਸ ਫਰੀਡਮ ਹੋ ਚੁੱਕੀ ਹੈ ਕਿ ਯੂ ਕੈਨ ਇੰਡਲਜ ਇਨ ਐਨੀ ਰਿਲੇਸ਼ਨਸ਼ਿਪਸ ਵਿਦਾਊਟ ਐਨੀ ਕੰਟਰਾਸੈਪਟਿਵਸ ਮੀਨਸ ਪ੍ਰੋਟੈਕਸ਼ਨ। ਸੋ ਉਹਦੇ ਰਿਜ਼ਲਟ ਕਰਕੇ ਦ ਗਰਲਸ ਗੈਟ ਪ੍ਰੈਗਨੈਂਟ, ਅਤੇ ਉਹਨਾਂ ਨੂੰ ਫਿਰ ਉਹ ਬੱਚਾ ਚਾਹੀਦੇ ਨਹੀਂ ਹੁੰਦੇ, ਅਤੇ ਉਹ ਬੱਚਿਆਂ ਨੂੰ ਫਿਰ ਇਸ ਤਰ੍ਹਾਂ ਸੁੱਟ ਦਿੰਦੇ ਆ। ਐਂਡ ਦਿਸ ਇਜ਼ ਹੈਪਨਿੰਗ ਇਨ ਟੂ ਮੱਚ, ਐਂਡ ਸਮਟਾਈਮਸ ਰੇਪ ਦੇ ਕਾਰਨ ਵੀ ਇਹ ਚੀਜ਼ਾਂ ਹੁੰਦੀਆਂ ਆ। Many of the children are covered with the sores and infested with lice। ਅਤੇ ਕਹਿੰਦੇ ਕਈ ਵਾਰ ਤਾਂ ਬੱਚੇ ਆ ਜਿਹੜੇ ਉਹਨਾਂ ਦੇ ਉੱਤੇ ਜ਼ਖਮ ਹੋਏ ਹੁੰਦੇ ਆ, ਔਰ ਲਾਈਸ ਅਟੈਕ ਮਤਲਬ ਕਿ ਜੂਆਂ ਵਗੈਰਾ ਉਹਨਾਂ ਨੂੰ ਅਟੈਕ ਕਰ ਚੁੱਕੀਆਂ ਹੁੰਦੀਆਂ। ਸਮ ਹੈਵ ਰਿਕਟਸ, ਕਿਸੇ ਬੱਚਿਆਂ ਨੂੰ ਰਿਕਟਸ ਦੀ ਬਿਮਾਰੀ ਹੋ ਜਾਂਦੀ ਹੈ। ਮੋਸਟ ਆਫ ਦੈਮ ਰਿਕਵਰ ਐਂਡ ਗਰੋ ਅਪ ਹੈਲਦੀ ਐਂਡ ਹੈਪੀ ਇਨ ਦਾ ਹੋਮ। ਬਹੁਤ ਸਾਰੇ ਬੱਚੇ ਉਹਨਾਂ 'ਚੋਂ ਰਿਕਵਰ ਵੀ ਕਰ ਜਾਂਦੇ ਆ ਔਰ ਖੁਸ਼ ਹੁੰਦੇ ਆ, ਹੈਲਦੀ ਗਰੋ ਅਪ ਹੁੰਦੇ ਆ, ਫਿਰ ਖੁਸ਼ ਰਹਿੰਦੇ ਆ ਉਹਨਾਂ ਘਰਾਂ ਦੇ ਵਿੱਚ। ਨੋ ਚਾਈਲਡ ਇਜ਼ ਐਵਰ ਟਰਨ ਅਵੇ, we always have one more bed, says Mother Teresa। The order now has 28 such homes। ਕਿਸੇ ਬੱਚੇ ਨੂੰ ਮਨਾ ਨਹੀਂ ਸੀ ਕਰਦੇ, ਹਮੇਸ਼ਾ ਕਹਿ ਦਿੰਦੇ ਕੋਈ ਗੱਲ ਨਹੀਂ, ਸਾਡੇ ਕੋਲ ਇੱਕ ਹੋਰ ਬੈੱਡ ਹੈ। ਜਿਸ ਤਰ੍ਹਾਂ ਮਰਜ਼ੀ ਉਹ ਬੈੱਡ ਦਾ ਅਰੇਂਜਮੈਂਟ ਕਰਦੇ ਸੀ। ਅਤੇ ਅੱਜ ਇੱਦਾਂ ਦੇ ਉਹਨਾਂ ਨੇ 28 ਸੱਚ ਹੋਮਸ ਬਣਾਏ ਹੋਏ ਆ ਫॉर ਅਨਵਾਂਟਡ ਚਿਲਡਰਨ ਐਂਡ ਬੇਬੀਜ਼। ਨੈਕਸਟ ਇਜ਼ ਦਾ ਲੈਪਰੇਸੀ is much dreaded disease in India। ਨੈਕਸਟ ਉਹਨਾਂ ਨੇ ਜਿਹੜੀ ਸਰਵਿਸ ਕੀਤੀ ਹੈ ਲੈਪਰੇਸੀ ਡਿਜ਼ੀਜ਼ ਦੇ ਲੋਕਾਂ ਦੀ ਕੀਤੀ ਹੈ। ਲੈਪਰੇਸੀ ਇਜ਼ ਅ ਡਿਜ਼ੀਜ਼ ਜਿਹਨੂੰ ਪੰਜਾਬੀ ਦੇ ਵਿੱਚ ਕੋੜ ਦੀ ਬਿਮਾਰੀ ਕਹਿੰਦੇ ਆ। ਲੈਪਰਸ ਵੈਲਦੀ ਐਂਡ ਪੂਅਰ, ਰਿਚ ਐਂਡ ਲੋ ਕਾਸਟ huddled together in slums, shunned means ignored by their families and friends, begging for their daily bread। ਕਹਿੰਦੇ ਕਿ ਲੈਪਰਸ ਜਿਹੜੇ ਹੁੰਦੇ ਜਿਨ੍ਹਾਂ ਨੂੰ ਇਹ ਬਿਮਾਰੀ ਹੋ ਜਾਂਦੀ ਆ ਨਾ, ਉਹ ਚਾਹੇ ਅਮੀਰ ਹੋਣ ਚਾਹੇ ਗਰੀਬ ਹੋਣ, ਚਾਹੇ ਹਾਈ ਕਾਸਟ ਦੇ ਹੋਣ ਚਾਹੇ ਲੋ ਕਾਸਟ ਦੇ ਹੋਣ, ਉਹਨਾਂ ਨੂੰ ਫਿਰ ਉਹਨਾਂ ਨੂੰ ਇਕੱਠੇ ਇੱਕ ਝੁੰਡ ਬਣਾਉਣਾ ਪੈਂਦਾ ਆ ਸਲਮਸ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਫੈਮਲੀਜ਼, ਕਿਉਂਕਿ ਜਿਹੜਾ ਲੈਪਰੇਸੀ ਡਿਜ਼ੀਜ਼ ਹੈ ਇਟ ਇਜ਼ ਅ ਕਮਿਊਨੀਕੇਬਲ ਡਿਜ਼ੀਜ਼, ਅਤੇ ਇਹ ਉਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਕੱਢ ਦਿੰਦੀਆਂ ਹੈ ਉਹਨਾਂ ਦੀਆਂ ਫੈਮਲੀਜ਼, ਅਤੇ ਉਹਨਾਂ ਨੂੰ ਆਪਣੀ ਡੇਲੀ ਰੋਟੀ ਦੇ ਲਈ ਭੀਖ ਮੰਗਣੀ ਪੈਂਦੀ ਆ।
Neighbors have only to complain that someone's face, for instance, does not look healthy. The police will soon come and visit the victim. ਕਹਿੰਦੇ ਸਿਰਫ ਨੇਬਰਸ ਥੋੜੀ ਜਿਹੀ ਪੁਲਿਸ ਨੂੰ ਇੱਕ ਫੋਨ ਕਰਕੇ ਕੰਪਲੇਂਟ ਕਰਦੇ ਆ ਕਿ ਉਹਦੇ ਫੇਸ ਤੇ ਕੁਝ ਪ੍ਰੋਬਲਮ ਲੱਗ ਰਹੀ ਹੈ, ਹੀ ਡਜ਼ ਨਾਟ ਲੁੱਕ ਹੈਲਦੀ। ਪੁਲਿਸ ਆਂਦੀ ਹੈ, ਉਸ ਵਿਕਟਿਮ ਨੂੰ, ਉਸ ਸ਼ਿਕਾਰ ਨੂੰ ਦੇਖਦੀ ਹੈ, ਜਿਹੜਾ ਕਿ ਇਹਨਾਂ ਲੋਕਾਂ ਦੀ ਬੇਰਹਿਮੀ ਦੇ ਸ਼ਿਕਾਰ ਹੁੰਦੇ, ਉਹਨਾਂ ਨੂੰ ਆ ਕੇ ਦੇਖਦੀ ਹੈ। ਹੀ ਵਿਲ ਬੀ ਗਿਵਨ 48 hours ਟੂ ਲੀਵ ਹਿਸ ਹੋਮ। ਉਹਨੂੰ ਕੀ ਕਹਿੰਦੇ ਆ ਵੀ ਤੁਹਾਡੇ ਕੋਲ ਸਿਰਫ 48 hours ਹੈ, ਤੁਹਾਨੂੰ ਇਹ ਕਾਲੋਨੀ, ਇਹ ਘਰ ਛੱਡ ਕੇ ਜਾਣਾ ਪਏਗਾ। ਵੈਨ ਹੀ ਆਸਕ ਵੇਅਰ ਸ਼ੁਡ ਹੀ ਗੋ, ਹੀ ਇਜ਼ ਟੋਲਡ ਟੂ ਮੇਕ ਹਿਜ਼ ਓਨ ਅਰੇਂਜਮੈਂਟ। ਜਦੋਂ ਪੁੱਛਦਾ ਮੈਂ ਕਿੱਥੇ ਜਾਵਾਂਗਾ, ਤਾਂ ਉਹਨੂੰ ਕਹਿ ਦਿੱਤਾ ਜਾਂਦਾ ਕਿ ਆਪਣਾ ਅਰੇਂਜਮੈਂਟ ਆਪ ਕਰ। ਦੋਜ਼ ਅਰੇਂਜਮੈਂਟਸ ਆਰ ਆਫਨ ਸਿੰਪਲੀ ਸਲਮ ਟੈਨੇਮੈਂਟ। ਅਤੇ ਉਹਨਾਂ ਦੇ ਇਹ ਅਰੇਂਜਮੈਂਟ ਕੀ ਹੁੰਦੇ ਆ ਕਿ ਉਹ ਲੋਕੀ ਫਿਰ ਕਿੱਥੇ ਜਾਣਗੇ, ਉਹ ਨਾ ਸਲਮਸ ਟੈਨੇਮੈਂਟ, ਸਲਮ ਹਾਊਸਿਸ ਮਤਲਬ ਝੁੱਗੀਆਂ ਚੌਂਪੜੀਆਂ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ। Mother Teresa will take any leper. She began with 5 and doctors who specialized in leprosy। ਔਰ ਮਦਰ ਟੈਰੇਸਾ ਤਾਂ ਕਿਸੇ ਨੂੰ ਵੀ ਕੋਈ ਵੀ ਬਿਮਾਰੀ ਹੋਵੇ ਉਹਨੂੰ ਆਪਣੇ ਘਰ ਲੈ ਆਉਂਦੇ ਸੀ। ਸ਼ੀ ਬਿਗੇਨ ਵਿਦ 5 ਐਂਡ ਅ ਡਾਕਟਰ ਹੂ ਸਪੈਸ਼ਲਾਈਜ਼ਡ ਇਨ ਲੈਪਰੇਸੀ। ਉਹਨਾਂ ਨੇ 5 ਲੋਕਾਂ ਦੇ ਨਾਲ ਇਹ ਸਟਾਰਟ ਕੀਤਾ ਸੀ, 5 ਲੋਕਾਂ ਨੂੰ ਇਕੱਠੇ ਕਰਕੇ ਘਰ ਲੈ ਕੇ ਆਏ ਸੀ। ਇੱਕ ਡਾਕਟਰ ਉਹਨਾਂ ਨੇ ਉੱਥੇ ਲਿਆਂਦਾ ਸੀ ਜਿਹੜਾ ਕਿ ਇਸ ਲੈਪਰੇਸੀ ਡਿਜ਼ੀਜ਼ ਦੇ ਵਿੱਚ ਸਪੈਸ਼ਲਾਈਜ਼ਡ ਸੀ। ਨਾਓ ਦੇਅਰ ਆਰ 70 ਲੈਪਰੇਸੀ ਕਲੀਨਿਕਸ। ਅਤੇ ਹੁਣ ਮਦਰ ਟੈਰੇਸਾ ਦੇ ਵੱਲੋਂ ਇਹ ਜਿਹੜਾ ਕੰਮ ਸਟਾਰਟ ਕੀਤਾ ਗਿਆ, ਉੱਦਾਂ ਦੇ ਦੁਨੀਆ ਮਤਲਬ ਇੰਡੀਆ ਦੇ ਵਿੱਚ ਅਸੀਂ ਕਹਿ ਸਕਦੇ ਹਾਂ 70 ਲੈਪਰੇਸੀ ਕਲੀਨਿਕਸ ਹੈ। ਇਫ ਦ ਡਿਜ਼ੀਜ਼ ਇਜ਼ ਕੌਟ ਅਰਲੀ ਇਨਫ ਇਟ ਕੈਨ ਬੀ ਕਿਉਰਡ। ਜੇ ਇਹ ਇੱਦਾਂ ਨਹੀਂ ਕਿ ਇਸ ਬਿਮਾਰੀ ਨੂੰ ਤੁਸੀਂ ਕਿਉਰ ਨਹੀਂ ਕਰ ਸਕਦੇ, ਜੇ ਇਹਨੂੰ ਉਹਦੀ ਫਸਟ ਸਟੇਜ 'ਤੇ ਅਰਲੀ ਸਾਇੰਸ ਤੋਂ ਹੀ ਉਹਨੂੰ ਪਕੜ ਲਿਆ ਜਾਵੇ ਤਾਂ ਇਹ ਬਿਮਾਰੀ ਵੀ ਕਿਉਰ ਹੋ ਸਕਦੀ ਹੈ। For those who cannot be cured, there is every care until they die। ਜਿਹੜੇ ਲੋਕ ਚਲੋ ਕੋਈ ਕਿਉਰ ਨਹੀਂ ਵੀ ਹੋ ਸਕਦਾ ਬਾਈ ਚਾਂਸ, ਤਾਂ ਉਹਨਾਂ ਦੇ ਲਈ ਜਦ ਤੱਕ ਉਹਨਾਂ ਦੀ ਡੈਥ ਤੱਕ ਉਹਨਾਂ ਨੂੰ ਹਰ ਤਰ੍ਹਾਂ ਦੀ ਕੇਅਰ ਦਿੱਤੀ ਜਾਂਦੀ ਹੈ। The order has a leper colony, the place of peace, where whole families can live and find work to do। ਇਹਨਾਂ ਨੇ ਤਾਂ ਇੱਕ ਲੈਪਰ ਕਲੋਨੀ ਵੀ ਬਣਾਈ ਸੀ ਜਿਹਦਾ ਨਾਮ ਕੀ ਸੀ, ਦ ਪਲੇਸ ਆਫ ਪੀਸ, ਜਿੱਥੇ ਪੂਰੀਆਂ ਫੈਮਲੀਜ਼ ਇਕੱਠੀਆਂ ਰਹਿੰਦੀਆਂ ਸੀ, ਉਹਨਾਂ ਨੂੰ ਆਪਣਾ ਕੋਈ ਨਾ ਕੋਈ ਕੰਮ ਵੀ ਕਰਦੀਆਂ ਸੀ। It is in the charge of Sister Francis Xavier, herself a doctor qualified to deal with the disease. The nurses too have been trained specially for the work। ਇਹ ਜਿਹੜੀ ਕਾਲੋਨੀ ਹੈ ਕਿਹਦੇ ਚਾਰਜ ਦੇ ਵਿੱਚ ਆ, ਸਿਸਟਰ ਫ੍ਰਾਂਸਿਸ ਜ਼ੇਵੀਅਰ ਦੇ ਚਾਰਜ ਦੇ ਵਿੱਚ ਆ। ਉਹ ਆਪ ਇੱਕ ਡਾਕਟਰ ਸੀ ਜਿਹੜੀ ਕਿ ਇਸ ਡਿਜ਼ੀਜ਼ ਲਈ ਕੁਆਲੀਫਾਈਡ ਸੀ, ਐਂਡ ਉੱਥੇ ਜਿਹੜੀਆਂ ਨਰਸਿਸ ਸੀ ਉਹਨਾਂ ਨੂੰ ਵੀ ਇਸ ਕੰਮ ਦੇ ਲਈ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਸੀ। The Indian government, seeing the value of her work, gave her land 34 acres, a large gift of money। ਤੇ ਇੰਡੀਅਨ ਗਵਰਨਮੈਂਟ ਨੇ ਮਦਰ ਟੈਰੇਸਾ ਦਾ ਕੰਮ ਦੇਖਦੇ ਹੋਏ, ਉਹਨਾਂ ਦੇ ਕੰਮ ਦੀ ਵੈਲਿਊ ਨੂੰ ਪਹਿਚਾਣਦੇ ਹੋਏ ਉਹਨਾਂ ਨੂੰ ਜ਼ਮੀਨ ਦਿੱਤੀ। ਜ਼ਮੀਨ ਕਿੰਨੀ ਸੀ ਉਹ, 34 acres and a large gift of money। When Pope visited her, she gave her his splendid white car before he left। ਜਦੋਂ ਪੋਪ ਆਏ ਇੰਡੀਆ, ਉਹਨਾਂ ਨੇ ਵਿਜ਼ਿਟ ਕੀਤਾ, ਉਹਨਾਂ ਨੇ ਜਿਹੜੀ ਆਪਣੀ ਇੱਕ ਬਹੁਤ ਹੀ ਅੱਛੀ, ਬਹੁਤ ਹੀ ਵਧੀਆ ਸਪਲੈਂਡਿਡ ਵਾਈਟ ਕਾਰ ਸੀ, ਉਹ ਮਦਰ ਟੈਰੇਸਾ ਨੂੰ ਦਿੱਤੀ, ਵਿਦਾਊਟ ਇਵਨ ਟੇਕਿੰਗ ਅ ਰਾਈਡ ਇਨ ਇਟ। ਮਦਰ ਟੈਰੇਸਾ ਨੇ ਇੱਕ ਵਾਰ ਉਸ ਕਾਰ ਦੇ ਵਿੱਚ ਬੈਠ ਕੇ ਰਾਈਡ ਤੱਕ ਨਹੀਂ ਲਈ। ਸ਼ੀ ਹੈਡ ਇਟ ਰਫਲਡ ਐਂਡ 37,000 pounds she got for it went into her leprosy work। ਔਰ ਉਹਨਾਂ ਨੇ ਉਸ ਕਾਰ ਨੂੰ ਐਕਸਚੇਂਜ ਦੇ ਵਿੱਚ ਦੇ ਦਿੱਤਾ, ਐਂਡ ਉਹਦੇ ਤੋਂ ਉਹਨਾਂ ਨੂੰ 37,000 pounds ਜਿਹੜਾ ਆ ਉਹ ਮਿਲੇ, ਅਤੇ ਉਹਨਾਂ ਨੇ ਜਿੰਨਾ ਵੀ ਪੈਸਾ ਮਿਲਿਆ ਸਾਰਾ ਲੈਪਰੇਸੀ ਕੰਮ ਦੇ ਵਿੱਚ ਲਗਾਇਆ। She also opened a home for Bangladeshi women who had been raped by Pakistani soldiers। ਅਤੇ ਉਹਨਾਂ ਨੇ ਬੰਗਲਾਦੇਸ਼ੀ ਵੂਮਨ ਦੇ ਲਈ ਵੀ ਹੋਮ ਇੱਕ ਤਿਆਰ ਕੀਤਾ ਜਿਨ੍ਹਾਂ ਦਾ ਰੇਪ ਕੀਤਾ ਸੀ ਪਾਕਿਸਤਾਨੀ ਸੋਲਜਰਸ ਨੇ। ਦੇ ਹੈਡ ਨਥਿੰਗ ਟੂ ਗੋ, ਦੇ ਹੈਡ ਨੋ ਹੋਮ ਟੂ ਗੋ, ਸੋ ਇਸ ਲਈ ਉਹਨਾਂ ਦੇ ਲਈ ਵੀ ਇਹਨਾਂ ਨੇ ਹੋਮ ਤਿਆਰ ਕੀਤਾ। The patients who can work are helped to find an interest in it।
ਤੇ ਉਹ ਜਿਹੜੇ ਪੇਸ਼ੈਂਟਸ ਉਹਨਾਂ ਦੇ ਸਪੋਜ਼ ਲੈਪਰਸ ਦਾ ਜਿਹੜੇ ਜਾਂ ਕੋਈ ਹੋਰ ਪੇਸ਼ੈਂਟਸ ਵੀ ਜਿਹੜੇ ਕੰਮ ਕਰ ਸਕਦੇ ਆ ਉਹਨਾਂ ਨੂੰ ਹੈਲਪ ਕੀਤੀ ਜਾਂਦੀ ਹੈ ਟੂ ਫਾਈਂਡ ਐਨ ਇੰਟਰਸਟ ਇਨ ਇਟ ਇਨ ਹਰ Tagarath Center, lepers are taught to weave clothes and to make bandages, paper bags for their medicines. ਜਿਹੜੇ ਲੈਪਰਸ ਕੰਮ ਕਰ ਸਕਦੇ ਆ ਉਹਨਾਂ ਦੇ ਲਈ ਤਗੇਰਥ ਸੈਂਟਰ ਦੇ ਵਿੱਚ ਉਹਨਾਂ ਨੂੰ ਕੱਪੜੇ ਬੁਣਨਾ ਸਿਖਾਇਆ ਜਾਂਦਾ ਆ, ਬੈਂਡੇਜਸ ਬਣਾਉਣੀਆਂ ਸਿਖਾਈ ਜਾਂਦੀਆਂ ਆ, ਪੇਪਰ ਬੈਗਸ ਬਣਾਉਣੇ ਸਿਖਾਈ ਜਾਂਦੇ ਆ ਫॉर देयर ਮੈਡੀਸਿਨ। Elsewhere, there are about 800 girls making nets in order to earn some money. ਤੇ ਇੱਕ ਹੋਰ ਜਗ੍ਹਾ ਤੇ 800 girls ਜਿਹੜੀਆਂ ਉਹ ਕੰਮ ਕਰ ਰਹੀਆਂ ਆ, ਨੈਟਸ ਬਣਾ ਰਹੀਆਂ ਆ in order to earn some money. None of them can hope to get married without a dowry of at least 2000 rupees. ਤੇ ਉਹਨਾਂ ਨੂੰ ਉਹ ਆਪਣੇ ਲਈ ਪੈਸਾ ਇਕੱਠਾ ਕਰ ਰਹੀਆਂ ਕਿਉਂਕਿ ਨਨ ਆਫ ਦੈਮ ਕੈਨ ਹੋਪ ਟੂ ਗੈਟ ਮੈਰਿਡ, ਕਿਉਂਕਿ ਉੱਥੇ ਉਸ ਟਾਈਮ ਕੀ ਸੀ, ਡਾਊਰੀ ਸਿਸਟਮ ਬਹੁਤ ਜ਼ਿਆਦਾ ਸੀ, ਪ੍ਰੀਵਲੈਂਟ ਸੀ, ਅਤੇ ਉਹ 2000 ਦੀ ਡਾਊਰੀ ਤੋਂ ਬਿਨਾਂ ਉਹਨਾਂ ਦੇ ਨਾਲ ਕੋਈ ਵਿਆਹ ਨਹੀਂ ਸੀ ਕਰਵਾ ਸਕਦਾ। Of course, there have always been critics of her work. ਇੰਨਾ ਕੰਮ ਕਰਨ ਤੋਂ ਬਾਅਦ ਵੀ ਲੋਕਾਂ ਨੇ ਉਹਨਾਂ ਦੀ ਕ੍ਰਿਟਿਸਿਜ਼ਮ ਕਰਦੇ ਸੀ। It was said that her methods were old fashioned, ਕਿ ਉਹਨਾਂ ਦੇ old fashioned methods ਹੈ, ਕੁਛ ਵੀ ਨਵਾਂ ਨਹੀਂ ਹੈ ਉਹਨਾਂ ਦੇ ਕੰਮ ਦੇ ਵਿੱਚ। She could only touch the fringe of the problem of the disease and poverty, and that gave government an excuse for doing little themselves. ਕਈ ਲੋਕੀ ਕਹਿੰਦੇ ਸੀਗੇ ਕਿ ਉਹਨਾਂ ਨੇ ਐਜ ਛੋਟ ਫਰਿੰਜ ਹੁੰਦਾ ਹੈ, ਸਮੋਲ ਅਮਾਊਂਟ ਜਾਂ ਐਜ, ਇੱਕ ਕੋਨਾ ਹੀ, ਇੱਕ ਥੋੜ੍ਹਾ ਜਿਹਾ ਕੋਨਾ ਹੀ ਕਹਿੰਦੇ ਉਹ ਇੱਕ ਪ੍ਰੋਬਲਮ ਦਾ ਪਕੜ ਪਾਏ, ਚਾਹੇ ਉਹ ਡਿਜ਼ੀਜ਼ ਦਾ ਸੀ, ਚਾਹੇ ਗਰੀਬੀ ਦਾ ਸੀ, ਲਾਰਜ ਸਕੇਲ 'ਤੇ ਨਹੀਂ ਕੰਮ ਕਰ ਪਾਏ, ਅਤੇ ਕਹਿੰਦੇ ਇਸੇ ਲਈ ਗਵਰਨਮੈਂਟ ਨੂੰ ਬਹਾਨਾ ਮਿਲ ਗਿਆ ਆ ਥੋੜ੍ਹਾ ਕੰਮ ਕਰਨ ਦਾ। ਸੋ ਇਸ ਤਰ੍ਹਾਂ ਵੀ ਲੋਕ ਉਹਨਾਂ ਦੇ ਉੱਤੇ ਇਲਜ਼ਾਮ ਲਗਾਉਂਦੇ ਸੀ। At once she was accused of selling Indian babies abroad. ਇੱਕ ਵਾਰ ਉਹਨਾਂ 'ਤੇ ਇਲਜ਼ਾਮ ਲਗਾਇਆ ਗਿਆ ਕਿ ਉਹ ਵੇਚਦੇ ਆ, ਬੱਚਿਆਂ ਨੂੰ ਵੇਚਦੇ ਆ, ਇੰਡੀਅਨ ਬੇਬੀਜ਼ ਨੂੰ ਫੋਰਨ ਦੇ ਵਿੱਚ ਵੇਚਦੇ ਆ। What she did and what she still does is to find good homes, sometimes abroad, for many of the children she rears. She rears ਮਤਲਬ ਜਿਨ੍ਹਾਂ ਨੂੰ ਉਹ ਲੁੱਕ ਆਫਟਰ ਕਰ ਰਹੇ ਆ, ਜਿਨ੍ਹਾਂ ਨੂੰ ਉਹ ਸੰਭਾਲ ਰਹੇ ਆ। ਉਹ ਕੋਸ਼ਿਸ਼ ਕਰਦੇ ਹੁੰਦੇ ਸੀਗੇ ਉਹਨਾਂ ਬੱਚਿਆਂ ਦੇ ਲਈ, ਜੇ ਕੋਈ ਫੈਮਲੀਜ਼ ਮਿਲ ਜਾਂਦੀਆਂ ਆ, ਕੋਈ ਬੱਚਾ ਅਡੋਪਟ ਕਰਨਾ ਚਾਹੁੰਦਾ ਆ, ਚਾਹੇ ਉਹ ਇੰਡੀਆ ਦੇ ਵਿੱਚ ਅਡੋਪਟ ਕਰਨਾ ਚਾਹੁੰਦਾ ਹੈ, ਚਾਹੇ ਫੋਰਨ ਦੇ ਵਿੱਚ ਅਬਰੋਡ ਦੇ ਵਿੱਚ ਕੋਈ ਬੱਚੇ ਨੂੰ ਅਡੋਪਟ ਕਰਨਾ ਚਾਹੁੰਦਾ ਹੈ, ਤਾਂ ਉਹ ਚੀਜ਼ ਉਹ ਕਰਦੇ ਸੀ, ਅਡੋਪਸ਼ਨ ਹੁੰਦੀ ਸੀ ਤਾਂ ਕਿ ਉਹਨਾਂ ਬੱਚਿਆਂ ਨੂੰ ਵਧੀਆ ਜ਼ਿੰਦਗੀ ਮਿਲ ਸਕੇ। ਅਤੇ ਉਹਨਾਂ ਦੇ ਇਸ ਕੰਮ ਦੀ ਵੀ ਇਸ ਤਰ੍ਹਾਂ ਗੱਲ ਬਣਾਈ ਗਈ, ਇਸ ਤਰ੍ਹਾਂ ਕ੍ਰਿਟਿਸਿਜ਼ਮ ਕੀਤੀ ਗਈ ਕਿ ਉਹ ਬੱਚਿਆਂ ਨੂੰ ਵੇਚਦੇ ਆ। critics have never dated her, ਲੇਕਿਨ ਜਿੰਨੀ ਮਰਜ਼ੀ criticism ਹੋ ਜਾਵੇ, this criticism has never dated her, means discourage her. She is so certain that what she does is a service to Christ and that she never considers failure. ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਜੋ ਵੀ ਕਰ ਰਹੀ ਹਾਂ, it is like a service to Christ, ਤੇ ਕੋਈ ਫੇਲੀਅਰ ਮੇਰਾ ਹੋ ਹੀ ਨਹੀਂ ਸਕਦਾ, I can never fail, ਕਿਉਂਕਿ ਜੋ ਵੀ ਮੈਂ ਕਰ ਰਹੀ ਹਾਂ ਇਹ ਸੋਚ ਕੇ ਕਰ ਰਹੀ ਹਾਂ ਕਿ I'm helping, I'm doing something for a Jesus Christ, ਔਰ ਜੀਸਸ ਕ੍ਰਾਈਸਟ ਨੂੰ ਹਰ ਤਰ੍ਹਾਂ ਦੀ ਸਰਵਿਸ ਠੀਕ ਹੈ। ਈਵਨ ਸੈਟਬੈਕਸ ਆਰ ਹਿਜ਼ ਵਿਲ, ਜੇ ਮੈਨੂੰ ਕਿਤੇ ਸੈਟਬੈਕ ਮਿਲ ਵੀ ਰਿਹਾ ਆ ਤਾਂ ਉਹ ਵੀ ਜੀਸਸ ਕ੍ਰਾਈਸਟ ਦੀ ਹੀ ਇੱਛਾ ਹੈ। All things work together for good to them that love God. ਉਹ ਕਹਿੰਦੇ ਸੀਗੇ ਕਿ ਉਹਨਾਂ ਲਈ ਸਾਰੀਆਂ ਚੀਜ਼ਾਂ, all things work together for good, ਉਹਨਾਂ ਲਈ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਆ, that love God, ਜਿਨ੍ਹਾਂ ਦੇ ਅੰਦਰ ਪਰਮਾਤਮਾ ਲਈ ਪਿਆਰ ਹੈ, ਉਹਨਾਂ ਨੂੰ ਪਰਮਾਤਮਾ ਦਾ ਪਿਆਰ ਸੋਚ ਕੇ ਉਹ ਕੰਮ ਕਰਦੇ ਆ, ਉਹਨਾਂ ਦੇ ਲਈ ਸਾਰਾ ਕੁਝ ਬਿਹਤਰ ਹੋ ਜਾਂਦਾ। One day sister Agnes, who was worried about vast number of patients to be fed, what happened tomorrow if we have no food. ਇੱਕ ਦਿਨ ਸਿਸਟਰ ਐਗਨਿਸ ਬਹੁਤ ਵਰਿਡ ਸੀ ਕਿ ਸਾਡੇ ਕੋਲ ਲਾਰਜ ਨੰਬਰ ਆਫ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਖਾਣਾ ਦੇਣਾ ਆ, ਕੀ ਹੋਏਗਾ ਜੇ ਸਾਡੇ ਕੋਲ ਫੂਡ ਨਹੀਂ ਹੋਏਗਾ। ਮਦਰ ਟੈਰੇਸਾ ਰਿਪਲਾਈਡ ਬਰੀਫਲੀ, ਵਾਈ ਇਜ਼ਨਟ ਗੋਡ ਲੁਕਿੰਗ ਆਫਟਰ ਅਸ। ਤਾਂ ਮਦਰ ਟੈਰੇਸਾ ਨੇ ਉਹਨਾਂ ਨੂੰ ਕਿਹਾ, ਕਿਉਂ ਹੈ ਨਾ, ਦੇयर ਇਜ਼ ਅ ਜੀਸਸ ਕ੍ਰਾਈਸਟ ਹੂ ਇਜ਼ ਲੁਕਿੰਗ ਆਫਟਰ ਅਸ, ਉਹ ਸਾਡਾ ਆਪ ਹੀ ਖਿਆਲ ਰੱਖ ਰਹੇ ਆ। hasn't he seen that what we get what we want in time? ਕਹਿੰਦੇ ਅੱਜ ਤੱਕ ਇੱਦਾਂ ਹੋਇਆ ਨਹੀਂ ਹੈ ਕਿ ਜੋ ਵੀ ਸਾਨੂੰ ਚਾਹੀਦਾ ਹੁੰਦਾ ਸੀ ਸਾਨੂੰ in time ਮਿਲਿਆ ਆ। he has always looked after our needs, so why do we have to worry?
ਬਟ ਦਿਸ ਫੇਥ ਇਜ਼ ਕੰਬਾਈਨਡ ਵਿਦ ਕਾਮਨ ਸੈਂਸ। ਉਹਨਾਂ ਦਾ ਇਹ ਵਿਸ਼ਵਾਸ ਤਾਂ ਸੀ ਜੀਸਸ ਕ੍ਰਾਈਸਟ ਦੇ ਉੱਤੇ, ਲੇਕਿਨ ਉਹ ਆਪਣੀ ਨਾਲ ਕਾਮਨ ਸੈਂਸ ਵੀ ਯੂਜ਼ ਕਰਦੇ ਹੁੰਦੇ ਸੀ, ਉਹ ਐਫਰਟਸ ਕਰਦੇ ਹੁੰਦੇ ਸੀ। She expects nothing of God that sisters can do themselves. She still takes an empty bag on her journeys by plane to collect any food that the steward can find left over. ਉਹ ਕਹਿੰਦੇ ਸੀ ਕਿ ਉਹ ਗੋਡ ਤੋਂ ਉਹ ਜਦ ਤੱਕ ਕੁਛ ਨਹੀਂ ਐਕਸਪੈਕਟ ਕਰਦੇ ਸੀ ਜੋ ਸਿਸਟਰਸ ਆਪ ਕਰ ਸਕਦੇ ਆ ਨਾ, ਉਹ ਗੋਡ ਤੋਂ ਐਕਸਪੈਕਟ ਨਹੀਂ ਸੀ ਕਰਦੇ ਕਿ ਹੁਣ ਉਹ ਸਾਡੀ ਹੈਲਪ ਕਰਨ। ਸ਼ੀ ਸਟਿਲ ਟੇਕਸ ਐਨ ਐਮਟੀ ਬੈਗ, ਆਪਣੇ ਕੋਲ ਇੱਕ ਐਮਟੀ ਬੈਗ ਹਮੇਸ਼ਾ ਲੈ ਕੇ ਜਾਂਦੇ ਸੀ ਜਦੋਂ ਵੀ ਉਹਨਾਂ ਦੀ ਜਰਨੀ ਹੁੰਦੀ ਸੀ ਬਾਈ ਪਲੇਨ। ਉੱਥੋਂ ਜਿਹੜਾ ਵੀ ਕੋਈ ਫੂਡ ਬਚ ਜਾਂਦਾ ਸੀ, ਪਲੇਨ ਦੇ ਵਿੱਚ ਕਿੰਨਾ ਖਾਣਾ ਹੁੰਦਾ ਸਾਰਾ ਯੂਜ਼ ਨਹੀਂ ਹੁੰਦਾ, ਜਿਹੜਾ ਵੀ ਖਾਣਾ ਬਚ ਜਾਂਦਾ ਸੀ, ਸਟੀਵਰਡ ਹੁੰਦੇ ਜਿਹੜੇ ਅਟੈਂਡੈਂਟ ਹੁੰਦੇ ਆ ਪਲੇਨ ਦੇ ਵਿੱਚ ਨਾ, ਲਾਈਕ ਜੋ ਉੱਥੇ ਫੂਡ ਵਗੈਰਾ ਸਰਵ ਕਰਦੇ ਆ ਨਾ, ਉਹਨਾਂ ਦੇ ਕੋਲ ਅਗਰ ਕੋਈ ਐਕਸਟਰਾ ਖਾਣਾ ਬਚ ਜਾਂਦਾ ਸੀ ਤਾਂ ਉਹ ਹਮੇਸ਼ਾ ਲੈ ਕੇ ਆਉਂਦੇ ਸੀ। ਬਟ ਸ਼ੀ ਵਿਲ ਨੈਵਰ ਟੇਕ ਮਨੀ ਫॉर ਸਰਵਿਸਿਜ਼ ਰੈਂਡਰਡ ਐਂਡ ਨੈਵਰ ਆਸਕ ਫॉर, ਲੇਕਿਨ ਕਦੇ ਵੀ ਉਹ ਕਿਸੇ ਦੀ ਕੋਈ ਹੈਲਪ ਕਰਦੇ ਸੀ ਨਾ, ਉਹਦੇ ਲਈ ਪੈਸਾ ਨਹੀਂ ਸੀ ਲੈਂਦੇ ਔਰ ਨਾ ਹੀ ਕਿਸੇ ਤੋਂ ਪੈਸਾ ਐਕਸਪੈਕਟ ਕਰਦੇ ਸੀ, ਮੰਗਦੇ ਸੀ। ਠੀਕ ਹੈ, ਜੋ ਹੈਲਪ ਕਰਨੀ ਹੈ ਇਨ ਕਾਈਂਡ ਆਫ ਫੂਡ, ਇਨ ਕਾਈਂਡ ਆਫ ਚੈਰਿਟੀ 'ਚ ਤੁਸੀਂ ਕੁਛ ਵੀ ਕਰ ਸਕਦੇ ਆ, ਬਟ ਸ਼ੀ ਨੈਵਰ ਆਸਕ। The order exists and work on donations freely given from anyone willing to help. ਤੇ ਇਹ ਜਿਹੜਾ ਉਹਨਾਂ ਦਾ ਆਰਡਰ ਸੀ ਨਾ, ਦ ਮਿਸ਼ਨਰੀਜ਼ ਆਫ ਚੈਰਿਟੀ, ਇਹ ਹੁਣ ਵੀ ਐਗਜ਼ਿਸਟ ਕਰਦਾ ਆ। ਅਤੇ ਇਹ ਡੋਨੇਸ਼ਨਸ ਦੇ ਹੀ ਫਰੀਲੀ ਜਿਹੜੀਆਂ ਗਿਵਨ, ਕੋਈ ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਡੋਨੇਸ਼ਨਸ ਦਿੰਦਾ ਉਹਦੇ 'ਤੇ ਹੀ ਚੱਲ ਰਿਹਾ। ਨੋਬਡੀ ਆਸਕ ਐਨੀਥਿੰਗ। There are today 61 centers in India and 28 in other countries. ਤੇ ਜਿਹੜਾ ਇਹਨਾਂ ਦਾ ਮਿਸ਼ਨਰੀਜ਼ ਆਫ ਚੈਰਿਟੀ ਸੀ ਉਹਦੇ 61 centers ਤਾਂ ਇੰਡੀਆ ਦੇ ਵਿੱਚ ਹੈ, 28 in other countries. There are about 1,000 sisters and about 200 brothers who look after mainly the needs of men and boys. ਤੇ ਕਹਿੰਦੇ ਕਿ ਇਹਦੇ ਵਿੱਚ 1000 ਸਿਸਟਰਸ ਹੈ ਐਂਡ 200 ਬ੍ਰਦਰਸ ਹੈ ਜਿਹੜੇ ਕਿ ਲੋਕਾਂ ਦੀ ਹੈਲਪ ਕਰਦੇ ਆ। all are under discipline and are well cared for. ਕਹਿੰਦੇ ਸਾਰੇ ਡਿਸਿਪਲਨ ਦੇ ਵਿੱਚ ਕੰਮ ਕਰਦੇ ਆ ਐਂਡ ਦੇ ਆਰ ਵੈਲ ਕੇਅਰਡ ਫॉर। ਮੈਨੀ ਆਰ ਵੈਲ ਐਜੂਕੇਟਿਡ, ਸਮ ਆਰ ਹਾਈ ਕਾਸਟ ਹਿੰਦੂਜ਼। ਕਈ ਜਿਹੜੇ ਇਹਦੇ ਵਿੱਚ ਚੈਰਿਟੀ ਦੇ ਵਿੱਚ ਜਿਹੜੇ ਕੰਮ ਕਰਦੇ ਆ, ਇਸ ਮਿਸ਼ਨਰੀਜ਼ ਆਫ ਚੈਰਿਟੀ ਦੇ ਵਿੱਚ ਕੰਮ ਕਰਦੇ ਆ, ਉਹ ਕਈ ਤਾਂ ਹਾਈ ਕਾਸਟ ਹਿੰਦੂਜ਼ ਵੀ ਹਨ, ਵੈਲ ਐਜੂਕੇਟਿਡ ਲੋਕ ਹੈ ਜਿਨ੍ਹਾਂ ਨੇ ਆਪਣੀ ਵੈਲ ਸੈਟਲਡ ਲਾਈਫ ਛੱਡ ਦਿੱਤੀ ਹੈ ਫॉर द ਹੈਲਪ ਆਫ द ਅਦਰ ਪੀਪਲ। If when they are accepted they are taking exam, they are helped to get through them. ਕਹਿੰਦੇ ਕਿ ਜਦੋਂ ਉਹਨਾਂ ਨੂੰ accept ਕੀਤਾ ਜਾਂਦਾ ਹੈ and they are taking exam ਤਾਂ ਉਹਨਾਂ ਨੂੰ proper help ਦਿੱਤੀ ਜਾਂਦੀ ਹੈ ਕਿ if they wanted to be really a part of this ਤਾਂ ਉਹਨਾਂ ਨੂੰ help ਦਿੱਤੀ ਜਾਂਦੀ ਹੈ ਕਿ ਉਹ ਕਿੱਥੋਂ learn ਕਰ ਸਕਦੇ ਆ ਔਰ ਕਿਸ ਤਰ੍ਹਾਂ ਟੈਸਟ ਕਲੀਅਰ ਕਰ ਸਕਦੇ ਆ ਔਰ ਇਹਦਾ ਪਾਰਟ ਬਣ ਸਕਦੇ ਆ। The work is hard, but Mother Teresa will never ask of anybody anything she is not willing to do herself. ਕਹਿੰਦੇ ਕੰਮ ਤੇ ਬਹੁਤ ਮੁਸ਼ਕਿਲ ਸੀ, ਲੇਕਿਨ ਮਦਰ ਟੈਰੇਸਾ ਜੋ ਕੰਮ ਆਪ ਨਹੀਂ ਸੀ ਨਾ ਕਰ ਸਕਦੇ, she is not willing to do, she never ask anyone else to do. She will be found wading knee deep in filth to rescue those who are drowning. ਵੇਡਿੰਗ ਕੀ ਹੁੰਦਾ ਹੈ? ਜਦੋਂ ਤੁਸੀਂ ਪਾਣੀ ਦੇ ਵਿੱਚ ਬੜੀ ਮੁਸ਼ਕਿਲ ਨਾਲ ਚੱਲਦੇ ਆ, ਉਹਨੂੰ ਵੇਡਿੰਗ ਕਹਿੰਦੇ ਆ। ਨੀ ਡੀਪ ਨੀ ਮਤਲਬ ਤੁਹਾਡੇ ਘੁਟਨੇ ਜਿੰਨਾ, ਹੈ ਨਾ, ਡੂੰਘੇ ਪਾਣੀ ਦੇ ਵਿੱਚ, ਫਿਲਥ ਪਾਣੀ ਵੀ ਨਹੀਂ, ਫਿਲਥ ਗੰਦਗੀ ਦੇ ਵਿੱਚ ਉਹ ਆਪ ਜਾਂਦੇ ਹੁੰਦੇ ਸੀਗੇ ਟੂ ਰੈਸਕਿਊ, ਉਹਨਾਂ ਨੂੰ ਬਚਾਉਣ ਦੇ ਲਈ, ਦੋਜ਼ ਹੂ ਆਰ ਡਰੋਨਿੰਗ, ਜੋ ਡੁੱਬ ਰਹੇ ਹੁੰਦੇ ਸੀ, in the overflowing ਸੀਵਰਸ ਮੀਨਸ ਦ ਡਰੇਨੇਜ, ਜਿਹੜੇ ਡਰੇਨਸ ਹੁੰਦੀਆਂ ਸੀਗੀਆਂ ਜਦੋਂ ਓਵਰਫਲੋ ਕਰ ਜਾਂਦੀਆਂ ਨਾ, ਡਰੇਨਸ ਦਾ ਪਾਣੀ ਕਿੰਨਾ ਗੰਦਾ ਹੁੰਦਾ ਆ, ਉਹਦੇ ਵਿੱਚੋਂ ਲੋਕਾਂ ਨੂੰ ਆਪ ਬਚਾਉਂਦੇ ਹੁੰਦੇ ਸੀ। ਐਂਡ ਔਨ ਅਦਰ ਓਕੇਜ਼ਨ ਫੇਸਿੰਗ ਐਂਡ ਟਰਨਿੰਗ ਅਵੇ ਵਿਦ ਆਊਟਸਟ੍ਰੈਚਡ ਆਰਮਸ ਐਂਡ ਐਂਗਰੀ ਬੁੱਲ ਅਬਾਊਟ ਟੂ ਚਾਰਜ ਅ ਗਰੁੱਪ ਆਫ ਲੈਪਰ ਸ਼ੀ ਇਜ਼ ਕੇਅਰਿੰਗ ਫॉर। ਔਰ ਇੱਕ ਵਾਰ ਇੱਦਾਂ ਦੀ ਓਕੇਜ਼ਨ ਵੀ ਸੀ ਕਿ ਆਪਣੀਆਂ ਬਾਹਾਂ ਖੁੱਲੀਆਂ ਕਰਕੇ ਇੱਕ ਐਂਗਰੀ ਬੁੱਲ, ਇੱਕ ਬੁੱਲ ਸੀ ਜਿਹੜਾ ਕਿ ਅਟੈਕ ਕਰਨ ਲੱਗਾ ਸੀ ਔਨ ਦ ਗਰੁੱਪ ਆਫ ਲੈਪਰਸ ਸ਼ੀ ਵਾਜ਼ ਕੇਅਰਿੰਗ ਫॉर, ਉਹਨਾਂ 'ਤੇ ਅਟੈਕ ਕਰਨ ਲੱਗਾ ਸੀ ਇੱਕ ਬਲਦ, ਉਹਦੇ ਸਾਹਮਣੇ ਆਪ ਆਪਣੀਆਂ ਬਾਹਾਂ ਖਿਲਾਰ ਕੇ ਖੜ ਗਏ ਸੀ। ਨਾਈਦਰ ਮੈਨ ਨੋਰ ਬੀਸਟ ਕੈਨ ਡੈਟਰ ਹਰ।
ਕਹਿੰਦੇ ਨਾ ਹੀ ਕੋਈ ਕਿਸੇ ਇਨਸਾਨ ਦੇ ਵਿੱਚ ਹਿੰਮਤ ਸੀ, ਨਾ ਹੀ ਕਿਸੇ ਜਾਨਵਰ, ਕਿਸੇ ਬੀਸਟ ਦੇ ਵਿੱਚ ਹਿੰਮਤ ਸੀ ਜਿਹੜਾ ਕਿ ਉਹਨਾਂ ਨੂੰ ਰੋਕ ਸਕਦਾ। In recognition of all that she has achieved, she was awarded a Nobel Prize in 1979. The $90,000 pounds which she received on this occasion is being used entirely for extension of her work. Nobel Peace Prize ਮਿਲਿਆ ਸੀ ਉਹਨਾਂ ਨੂੰ, ਉਹਦੇ ਵਿੱਚ ਉਹਨਾਂ ਨੂੰ 90,000 ਪਾਉਂਡਸ ਮਿਲੇ ਸੀ। ਜੋ ਉਹਨਾਂ ਨੂੰ ਪੈਸਾ ਮਿਲਿਆ ਉਹ ਉਹਨਾਂ ਨੇ ਆਪਣੇ ਕੰਮ ਨੂੰ ਹੋਰ ਵਧਾਉਣ ਦੇ ਵਿੱਚ ਉਹਨਾਂ ਨੇ ਯੂਜ਼ ਕੀਤਾ। How one describe her? She is of small stature, almost frail in build. Frail means weak. Soft spoken yet clearly a very determined woman of great courage. ਉਹਨਾਂ ਨੂੰ ਅਸੀਂ ਕਿੱਦਾਂ ਡਿਸਕ੍ਰਾਈਬ ਕਰਦੇ ਹਾਂ? ਦੇਖਣ ਨੂੰ small stature ਦੇ ਸੀ, ਠੀਕ ਹੈ, ਬਟ ਔਰ ਵੀਕ ਵੀ ਸੀ, ਹੈ ਨਾ, ਬਟ ਇੰਨੇ ਕੁ ਸੌਫਟ ਸਪੋਕਨ ਸੀ, ਇੰਨੇ ਕੁ ਡਿਟਰਮਿਨਡ ਸੀ ਕਿ ਉਹਨਾਂ ਦੇ ਕੋਲ ਬਹੁਤ ਬਹਾਦਰੀ ਸੀ। ਬਟ ਸ਼ੀ ਫੀਲਸ ਦੈਟ ਵਿਦਾਊਟ ਹਰ ਫੇਥ ਸ਼ੀ ਕੁਡ ਹੈਵ ਡਨ ਨਥਿੰਗ। ਉਹ ਕਹਿੰਦੇ ਸੀਗੇ ਕਿ ਇੱਕ ਮੈਂ ਵਿਸ਼ਵਾਸ ਰੱਖਿਆ ਸੀ, ਹਰ ਫੇਥ ਵਾਜ਼ ਔਨ ਜੀਸਸ ਕ੍ਰਾਈਸਟ, ਅਗਰ ਉਹ ਨਾ ਹੁੰਦਾ ਸ਼ੀ ਵੁਡ ਹੈਵ ਡਨ ਨਥਿੰਗ। ਫॉर 27 years ਸ਼ੀ ਸੈਡ ਔਨ ਵਨ ਓਕੇਜ਼ਨ, ਕਹਿੰਦੇ ਉਹਨਾਂ ਨੇ 27 years ਸਰਵਿਸ ਕੀਤੀ ਹੈ ਆਫ ਦ ਪੂਅਰ, ਅਤੇ ਉਹਨਾਂ ਨੇ ਇੱਕ ਓਕੇਜ਼ਨ 'ਤੇ ਕਿਹਾ ਸੀ, ਗੋਡ ਹੈਡ ਫੈਡ ਅਸ all without any income of our own। ਕਹਿੰਦੇ ਕਿ ਇਟ ਵਾਜ਼ ਗੋਡ ਜਿਹਨੇ ਕਿ ਸਾਨੂੰ ਖਿਲਾਉਂਦੇ ਰਹੇ ਆ ਵਿਦਾਊਟ ਐਨੀ ਇਨਕਮ ਆਫ ਆਰ ਓਨ। ਸਾਡੇ ਕੋਲ ਕਹਿੰਦੇ ਕਿ ਕੀ ਇਨਕਮ ਸੀ? ਕੁਛ ਵੀ ਨਹੀਂ ਸੀ ਇਨਕਮ। ਇਹ ਸਾਰਾ ਕੁਛ ਅਗਰ ਹੋ ਪਾਇਆ ਆ, ਇਟ ਇਜ਼ ਆਲ ਬਿਕੋਜ਼ ਆਫ ਦ ਹੈਲਪ ਆਫ ਦ ਜੀਸਸ ਕ੍ਰਾਈਸਟ। ਇਨ ਹਰ ਪ੍ਰੈਜ਼ੈਂਸ ਵਨ ਫੀਲਸ ਅ ਵੰਡਰਫੁਲ ਰੇਡੀਅੰਸ which also shines through her staff as they tackle with cheerful vigor the hard work of every day। ਕਹਿੰਦੇ ਜਦੋਂ ਉਹਨਾਂ ਨੂੰ ਕੋਈ ਮਿਲਦਾ ਹੈ ਨਾ, ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੇ ਫੇਸ 'ਤੇ ਜੋ ਗਲੋ ਹੈ, ਜੋ ਰੇਡੀਅੰਸ ਹੈ, ਉਹ ਹਮੇਸ਼ਾ ਚਮਕਦੀ ਹੈ ਉਹਨਾਂ ਦਾ ਫੇਸ, ਕਿਉਂਕਿ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਬਹੁਤ ਖੁਸ਼ ਹੈ ਬਾਏ ਹੈਲਪਿੰਗ ਦ ਅਦਰਸ। ਔਰ ਕਹਿੰਦੇ ਸੇਮ ਚੀਜ਼ ਉਹਨਾਂ ਦੇ ਸਟਾਫ ਦੇ ਫੇਸ 'ਤੇ ਵੀ ਝਲਕਦੀ ਆ, ਜਿਹੜੇ ਕਿ ਡੀਲ ਕਰਦੇ ਆ, ਟੈਕਲ ਕਰਦੇ ਆ ਵਿਦ ਅ ਚੀਅਰਫੁਲ ਸਟਰੈਂਥ। ਚੀਅਰਫੁਲ ਵਿਗਰ ਮੀਨ ਸਟਰੈਂਥ ਦ ਹਾਰਡ ਵਰਕ ਆਫ ਐਵਰੀ ਡੇ। ਰਾਈਟ ਅਬਾਊਟ ਦ ਵਰਕ ਹੇਅਰਸ ਸ਼ੀ ਸੇਜ਼, ਨਾਟ ਅਬਾਊਟ ਮੀ, ਆਈ ਐਮ ਨਾਟ ਇੰਪੋਰਟੈਂਟ। ਇਟ ਵੁੱਡ ਬੀ ਡਿਫਿਕਲਟ ਟੂ ਫਾਈਂਡ ਐਨੀ ਵਨ ਟੂ ਐਗਰੀ ਵਿਦ ਹਰ। ਸ਼ਾਇਦ FG ਹਰੋਡ ਉਹਨਾਂ ਨੂੰ ਮਿਲੇ ਹੋਣਗੇ, ਅਤੇ ਉਸ ਟਾਈਮ ਉਹਨਾਂ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ ਹੋਣੀ ਹੈ ਤਾਂ ਉਹਨਾਂ ਨੇ ਕਿਹਾ ਰਾਈਟ ਅਬਾਊਟ ਦ ਵਰਕ ਹੇਅਰ, ਜੋ ਜੋ ਇਹ ਕੰਮ ਹੋ ਰਹੇ ਉਹਦੇ ਬਾਰੇ ਲਿਖੋ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕੰਮ ਹੋ ਰਹੇ ਆ, ਕਿਸੇ ਨੇ ਹੈਲਪ ਕਰਨੀ ਤਾਂ ਉਹ ਕਰ ਸਕਦੇ ਆ। ਡੋਂਟ ਰਾਈਟ ਅਬਾਊਟ ਮੀ, ਮੇਰੇ ਬਾਰੇ ਨਹੀਂ ਲਿਖਣਾ, ਆਈ ਐਮ ਨਾਟ ਇੰਪੋਰਟੈਂਟ। ਅਤੇ ਕਹਿੰਦੇ ਕਿ ਸ਼ਾਇਦ ਹੀ ਕੋਈ ਇੱਦਾਂ ਦਾ ਬੰਦਾ ਹੋਏਗਾ ਜਿਹੜਾ ਕਿ ਉਹਨਾਂ ਦੇ ਨਾਲ ਐਗਰੀ ਕਰੇਗਾ ਕਿ ਸ਼ੀ ਇਜ਼ ਨਾਟ ਇੰਪੋਰਟੈਂਟ। ਸ਼ੀ ਇਜ਼ ਦ ਮੋਸਟ ਇੰਪੋਰਟੈਂਟ ਲੇਡੀ ਜਿਹਨੇ ਕਿ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਹੈਲਪ ਕੀਤੀ ਆ। She was not the Indian born, but she totally Indianized herself. She helped the poor who were living in slums in Calcutta. She helped the unwanted children. She helped the lepers. She helped the women. She provided the education. She provided the food. And she created the missionaries of charity and created many more houses and centers for the help of the poor. Her service cannot be expressed in the words, and she is the most important lady for the India who worked for the poor people of the India. So that's all about the chapter. I hope you have understood it. Thank you very much.